गिणती दे दिनों ज्यौदे जग ते अंत नूं तरक्की जिहदी वैरी बणदी ते सिद्धू मूसेवाले किहो जी शख्सियत हो निबड़िया कि जिहदी तरक्की ही उहदी दुश्मण बण गई। कोई तीन कमरिआं चों उठ के महिला नूं अखां कढ़दा ना ते कहिंदा फिर उह बहुतिआं तों जरिया नहीं जांदा ते सिद्धू मूसेवाले दे नाल इही होइआ कि जो ट्रैक्टर जो जो भी कुछ उहने शौक लई खरीदिआ ते अज्ज उहनूं देख के अंदरों उहदी आखरी यात्रा जिथे उहदे ते हमला होइआ सिर्फ तीन जणे जीवित सी ते नहीं अजकल मेरे वर्गे का कुछ भी हल्का जहा चल पवे टोला तो एवं आप टॉर लिए गाने गाँव हथियार आता। मेरी रिक्वेस्ट है उन्होंने सज्जणा कि एक बार ना सारे गाने कद दोबारा सुनियो ध्यान सुनियो 90% लोगों गाने का मतलब ही नहीं समझ आया। उन्होंने सिर्फ गाने च बंदूकों देख लिया, उन्होंने गाने चकमे शब्द देख ले, उन्होंने पिछे दे मीनिंग कद समझ ही नहीं आई भी जिदा तुम क्योंकि वह ਫਿਊਚਰਿਸਟਿਕ ਬੰਦਾ ਸੀ ਉਹ ਅੱਜ ਤੋਂ 25 ਸਾਲ ਬਾਅਦ ਵਾਲੀ ਗੱਲ ਉਹਨੇ ਅੱਜ ਲਿਖਤੀ। ਕਿਹੜਾ ਚੀਜ਼ ਹੋਣੀ ਆ ਕਹਿੰਦਾ ਅਣਖੀ ਨੇ ਗੀਤ ਜੱਟ ਦੇ ਸਿਰਾਂ ਤੋਂ ਨਾ ਲਾਉਂਦੇ ਚੁੰਨੀਆਂ। ਅੱਜ ਤੱਕ ਮੈਂ ਸਿੱਧੂ ਮੂਸੇਵਾਲੇ ਦੇ ਗੀਤ ਦੇ ਵਿੱਚ ਕੋਈ ਕੁੜੀਆਂ ਦਾ ਲੱਕ ਮਿਣਦਾ ਨਹੀਂ ਦੇਖਿਆ। ਨਹੀਂ ਨਹੀਂ ਵੇਖਿਆ ਨਹੀਂ ਵੇਖਿਆ ਠੀਕ ਆ ਤੇ ਉਹਨੇ ਗਾਣਾ ਵੀ ਗਾਇਆ ਤਾਂ ਕੁੜੀ ਨੂੰ ਸ਼ੇਰ ਔਰ ਦਲੇਰ ਦਰਸਾਇਆ। ਹਾਂ ਕੈਪੀਟੇਸ਼ਨ ਨਾਲ ਜੁੜੇ ਹੋ ਤੁਸੀਂ ਤੇ ਅੱਜ ਬਹੁਤ ਖਾਸ ਮੁੱਦੇ ਤੇ ਆਪਾਂ ਚਰਚਾ ਕਰਾਂਗੇ। ਦੋਸਤੋ ਇੱਕ ਨਾਂ ਜਿਹੜਾ ਸਾਰਿਆਂ ਦੀ ਜ਼ੁਬਾਨ ਤੇ ਅੱਜ ਇੱਕੋ ਨਾਂ ਗਾ ਸਿੱਧੂ ਮੂਸੇਵਾਲਾ। बहुत घट टाइम के जिस शख्स ने अपनी गायकी का अपनी अदाकारी का लोहा मनवाया पूरी दुनिया ने उन्होंने प्यार किया टिब्बिया का पुत मेहनत के बोलियां के नाल ऐसा हवा के उड्डया कि जिसने बड़े बड़े जहाज हिलाते पूरी दुनिया उन्होंने प्यार करती है। अचानक घटना वापरती है ना यकीन करन योग ते ना मनन योग जदों कन्नां नूं एक खबर सुनती है तो यकीन नहीं आता सच्ची कि अज जो शख्स इन्नी मेहनत के नाल उचाइयां ते चढ़िया कि अज अचानक उसका देहांत हुंदा उस मुद्दे ते चर्चा करांगे। साडे नाल मेरा दोस्त भाई योगेश गुरना भाई सत श्री अकाल जी। सत श्री अकाल वीरे किद्दां भाई ठीक ठाक बहुत वधिया। मैं तो यही कहूँगा कि थोड़े दिन पहला बई का गाना सुनिया सी द लास्ट राइड उहदे विच उह कहिंदा कहिंदा गिणती दे दिनों ज्यौंदे जग ते अंत नूं तरक्की जिहदी वैरी बणदी। क्या बात है ते सिद्धू मूसेवाले किहो जी शख्सियत हो निबड़िया कि जिहदी तरक्की ही उहदी दुश्मण बण गई। तो इदा लगता वो जो लास्ट राइड गाना सी कि मर्द मशूक वांगू मौत डीकदा तो जिदा तुम स्टार्टिंग दस्या भी बिल्कुल भी ये चीज़ अज तक भी बर्दाश्त नहीं हो रही। मेरा उस इंसान नाल कोई रिश्ता नहीं सी, वो भी आर्टिस्ट बहुत आप मिले नहीं सी, मिले नहीं। मैं भी एक आर्टिस्ट हाँ, मैं जिंदगी एक बार मिले उन्होंने, पर अखा बहुत नम हुई, अखा चो पानी आया तो अत की तरक्की की, इस करके शायद वह अंत हो गया क्योंकि बहुतिया तरक्की बर्दाश्त नहीं हुई। सब तो वड्डी गल थोड़ी गल रोक रहा मैं कि मैं बई की एक गल बड़ी याद आउंदी है कहिंदा जदों कोई तीन कमरिआं च उठ के महिला नूं अखां कढ़दा ना ते कहिंदा फिर वह बहुतिया तो जरिया नहीं जांदा ते सिद्धू मूसेवाले दे नाल इही होया कि तीन कमरिआं च उठ के वह बंदा जो महिला नूं अखां कढ़न जोगा हो गया सी। चार पंज किल्लिआं वाले एक नॉर्मल जे जिमीदार परिवार चों उठ के वह बंदा अज हवेलियां दा मालक हो गया सी। ते अज मैं देख रहा सी चैनल ते वीडियो कि जो ट्रैक्टर जो जो भी कुछ उन्हें शौक लई खरीदिआ ते अज उहनूं देख के अंदरों ता निकलदी आ। क्या ਵੀਰੇ ਨਾ ਗੱਲ ਕਰੀ ਕਿ ਬਹੁਤ ਸਾਰੇ ਲੋਕਾਂ ਨੇ ਥੱਲੇ ਮੈਂ ਇੱਕ ਕਮੈਂਟ ਵੇਖਦਾ ਸੀ ਨਾ ਕਿ ਅੱਜ ਮਾਨਸਾ ਦਾ ਪੁੱਤ ਨਹੀਂ ਰਿਹਾ, ਜਸਟਰੀ ਦਾ ਹੀਰਾ ਨਹੀਂ ਰਿਹਾ। ਵੱਡੀ ਗੱਲ ਹੈ ਕਿਸੇ ਮਾਂ ਦਾ ਪੁੱਤ ਨਹੀਂ ਰਿਹਾ ਅੱਜ। ਬਿਲਕੁਲ ਮੈਂ ਉਹੀ ਆ ਗੋਲੀਆਂ ਮਾਰਤੀਆਂ 20 ਗੋਲੀਆਂ ਮਾਰਤੀਆਂ। ਪਹਿਲੀ ਗੱਲ ਤਾਂ ਗੋਲੀ ਮਾਰਨਾ ਕੋਈ ਬਹਾਦਰੀ ਹੈ ਨਹੀਂ, ਤੁਹਾਡੀ ਕੋਈ ਦੁਸ਼ਮਣੀ ਸੀ, ਤੁਹਾਡੀ ਕੋਈ ਰੰਜਿਸ਼ ਸੀ, ਤੁਸੀਂ ਅਗਲੇ ਨੂੰ ਲਲਕਾਰਾ ਮਾਰ ਕੇ ਟੱਕਰੋ ਕਿ ਬਾਈ ਜੀ ਅਸੀਂ ਤੇਰੇ ਦਰ ਤੇ ਆਏ ਹਾਂ, ਸਾਡੇ ਨਾਲ ਮੁਕਾਬਲਾ ਕਰ। ਕਿਉਂ ਸਿੱਧਾ ਜਦੋਂ ਸਟੇਜ 'ਤੇ ਵੀ ਗੱਲ ਕਰਦਾ ਸੀ ਤਾਂ ਸਿੱਧਾ ਇੱਕ ਤਾਣ ਕੇ ਗੱਲ ਕਰਦਾ ਸੀ, ਇੱਕ ਤਾਣ ਕੇ ਗੱਲ ਕਰਦਾ ਸੀ। ਹਾਂ ਬਾਈ ਐਦਾਂ ਗੱਲ ਆਇਆ 5 ਸਾਲਾਂ 'ਚ ਉਸ ਬਾਈ ਨੇ ਜੋ ਵੀ ਗੱਲ ਕੀਤੀ ਠੋਕ ਕੇ ਕੀਤੀ, ਕੋਈ ਅੱਜ ਤੱਕ ਉਹਨੇ ਡਬਲ ਮੀਨਿੰਗ ਗੱਲ ਨਹੀਂ ਕਰੀ, ਜੋ ਬੋਲਦਾ ਸੀ ਖੁੱਲ੍ਹ ਕੇ ਬੋਲਦਾ ਸੀ। ਇਹੀ ਚੀਜ਼ ਸ਼ਾਇਦ ਲੋਕਾਂ ਤੋਂ ਬਰਦਾਸ਼ਤ ਨਹੀਂ ਹੋਈ ਅਤੇ ਇੱਕ ਆਮ ਘਰ 'ਚ ਉੱਠ ਕੇ ਕੋਈ ਦੇਖੋ ਉਹਦੀ ਬੈਕਗਰਾਊਂਡ ਨਹੀਂ ਸੀ, ਠੀਕ ਹੈ, ਕੋਈ ਉਹਨੂੰ ਕੋਈ ਸਪੋਰਟ ਨਹੀਂ ਸੀ ਅਤੇ ਅੱਜ ਵੀ ਉਹ ਸਾਰਾ ਕੁਛ ਖੱਟ ਕੇ ਪਿੰਡ 'ਚ ਹੀ ਬੈਠਾ ਸੀ, ਪਿੰਡ 'ਚ ਹੀ ਹਵੇਲੀ ਬਣਾਈ, ਪਿੰਡ ਦੇ ਲੋਕਾਂ ਵਿੱਚ ਹੀ ਵਰਤਦਾ ਸੀ। ਹੋਰ ਤਾਂ ਹੋਰ ਉਹਦੀ ਆਖਰੀ ਯਾਤਰਾ ਜਿੱਥੇ ਉਹਦੇ 'ਤੇ ਹਮਲਾ ਹੋਇਆ ਸਿਰਫ ਤਿੰਨ ਜਣੇ ਸੀ। ते नहीं अजकल मेरे वर्गे का कुछ भी हल्का जहा चल पवे टोला तो एवं आप टॉर लई रखते एड्डी वड्डी निमरता का मालक सी। दूजी गल बई मैं जिहड़ी शेयर करनी है, बिल्कुल बिल्कुल, बहुत सारे लोगों ने उन्हें निंदिया गाणिया करके कि वह जी बहुत चकमे गाने गाँव हथियार आता। मेरी रिक्वेस्ट है उन्होंने सज्जणा कि एक बार ना सारे गाने कद दोबारा सुनियो ध्यान सुनियो 90% लोगों गाणिया का मतलब ही नहीं समझ आया।
उन्होंने सिर्फ गाने च बंदूकां देख लिया, उन्होंने गाने च चकमे शब्द देख ले, उन्होंने पिछे दे मीनिंग कदे समझ नहीं आई। ਵੀਰੇ ਜਿੱਦਾਂ ਤੁਸੀਂ ਕਿਹਾ ਕਿ ਬਹੁਤ ਸਾਰੇ ਲੋਕਾਂ ਨੇ ਚਰਚਾ ਕੀਤੀ ਕਿ ਉਹਨਾਂ ਦੇ ਗਾਣਿਆਂ 'ਚ ਹਥਿਆਰ ਨੇ, ਮੈਂ ਇੱਥੇ ਗੱਲ ਕਰੂੰਗਾ ਕਿ ਸਾਡੇ ਪੰਜਾਬ ਦੇ ਕਲਚਰ ਦੀ ਗੱਲ ਕਰ ਲਈਏ, ਜੇ ਸਾਡੀ ਢਾਡੀ ਵਾਰਾਂ ਦੀ ਗੱਲ ਕਰੀਏ, ਸਾਡੇ ਤਾਂ ਹਰ ਇੱਕ ਵਾਰ ਦੇ ਵਿੱਚ ਹਥਿਆਰਾਂ ਦਾ ਜ਼ਿਕਰ ਆ, ਚੜ੍ਹਦੀ ਕਲਾ, ਸਾਡੀ ਚੜ੍ਹਦੀ ਕਲਾ ਦਾ ਪ੍ਰਤੀਕ ਆ ਪੰਜਾਬ, ਚੜ੍ਹਦੀ ਕਲਾ 'ਚ ਪ੍ਰਤੀਕ ਨੇ ਹਥਿਆਰ। ਮੈਂ ਇਹ ਨਹੀਂ ਕਹਿੰਦਾ ਕੋਈ ਪ੍ਰਸਾਰ ਨਹੀਂ ਕਰ ਰਿਹਾ ਵੀ ਹਥਿਆਰ ਵਰਤੋ ਜਾਂ ਚਲਾਓ, ਪਰ ਤੁਸੀਂ ਹਥਿਆਰਾਂ ਪਿੱਛੇ ਉਹਦਾ ਕਦੇ ਮੀਨਿੰਗ ਹੀ ਨਹੀਂ ਸਮਝ ਸਕੇ। ਬਿਲਕੁਲ, ਦ ਲਾਸਟ ਰਾਈਡ ਗਾਣਾ ਉਹਦਾ ਦੁਬਾਰਾ ਸੁਣ ਲਓ, ਇਦਾਂ ਲੱਗਦਾ ਵੀ ਜਿਵੇਂ ਉਹਨੂੰ ਕੱਲ੍ਹ ਬਾਰੇ ਪਤਾ ਸੀ ਕਿ ਮੇਰੇ ਨਾਲ ਆਹ ਹੋਣੀ ਆ, ਤੇ ਉਹ ਸੂਰਮਾ ਇਸ ਕਦਰ ਹੋਰ ਨਿਬੜਿਆ ਕਿ ਉਹੀ ਚੀਜ਼ਾਂ ਉਹਦੇ ਨਾਲ ਹੋਈਆਂ। ਸਾਡਾ ਕਹਿੰਦਾ ਅੱਤ ਤੇ ਅੰਤ ਹੁੰਦਾ ਹੈ ਭਰੀ ਜਵਾਨੀ 'ਚ, ਇਹ ਵੀ ਗਾਣਾ ਉਹਨਾਂ ਦਾ ਨੈਵਰ ਫੋਲਡ ਗਾਣਾ, ਮੈਂ ਉਹਦੇ 'ਚ ਸੁਣਿਆ। ਸੋ ਲੋਕ ਉਹਦੇ ਬਾਰੇ ਬਹੁਤ ਘੱਟ ਜਾਣਦੇ ਸੀ, ਬਹੁਤ ਘੱਟ ਲੋਕਾਂ ਨੂੰ ਪਤਾ ਕਿ ਉਹ ਬਹੁਤ ਡੀਪ ਥਿੰਕਰ ਸੀ, ਉਹ ਕਿਤਾਬਾਂ ਬਹੁਤ ਵੱਡਾ ਕਿਤਾਬਾਂ ਪੜ੍ਹਨ ਵਾਲਾ ਇਨਸਾਨ ਸੀ, ਹਰ ਇੱਕ ਮੁੱਦੇ ਦਾ ਜਵਾਬ ਸੀ, ਉਹ ਹਰ ਮੁੱਦੇ ਕੋਲ ਦਾ ਉਹਦੇ ਕੋਲ ਜਵਾਬ ਸੀ, ਬਹੁਤ ਪੜ੍ਹਿਆ ਲਿਖਿਆ ਸੀ, ਬਹੁਤ ਡੂੰਘੀ ਸੋਚ ਰੱਖਦਾ ਸੀ, ਕਿਤਾਬਾਂ ਦੇ ਬਹੁਤ ਨੇੜੇ ਸੀ, ਬਹੁਤ ਡੂੰਘਾ ਉਹਨੂੰ ਹਰ ਚੀਜ਼ ਦਾ ਗਿਆਨ ਸੀ। ਐਵੇਂ ਨਹੀਂ 5 ਸਾਲਾਂ 'ਚ ਉਹਦੀਆਂ ਬਾਲੀਵੁੱਡ ਤੱਕ ਧੂਮਾਂ ਪੈ ਗਈਆਂ, ਪਰ ਲੋਕਾਂ ਨੂੰ ਸਿਰਫ ਉਹਦੇ ਗਾਣੇ ਦੇਖ ਕੇ, ਹਥਿਆਰ ਦੇਖ ਕੇ, ਯੇ ਦੇਖ, ਉਹ ਚਲੋ ਉਹਦੀ ਇੱਕ ਬਿਰਤੀ ਸੀ, ਉਹ ਇੱਕ ਤਰੀਕਾ ਸੀ, ਇੱਕ ਸਟਾਈਲ ਸੀ, ਉਹ ਉਸ ਸਟਾਈਲ ਦੇ ਥਰੂ ਆਪਣੀ ਕਲਾ ਵੇਚ ਰਿਹਾ ਸੀ, ਪਰ ਉਹਨੇ ਕਿਸੇ ਦੇ ਹੱਥ 'ਚ ਹਥਿਆਰ ਤਾਂ ਨਹੀਂ ਫੜਾਤਾ। ਨਹੀਂ, ਸੋ ਵੀਰੇ ਉਹਦੀ ਕਲਮ ਦੀ ਗੱਲ ਕਰੀ ਨਾ, ਉਹ ਬੰਦੇ ਨੇ ਕਿਸੇ ਵੀ ਗੱਲ ਦਾ ਜਵਾਬ ਕਲਮ ਦੇ ਨਾਲ ਦਿੱਤਾ, ਹਰ ਇੱਕ ਗੱਲ ਦਾ ਜਵਾਬ। 295 ਸੁਣ ਲਓ, ਮੈਂ ਆਪਣੀ ਜ਼ਿੰਦਗੀ 'ਚ ਇਦੋਂ ਉੱਪਰ ਗਾਣਾ ਨਹੀਂ ਸੁਣ ਸਕਦਾ, ਸੱਚੀ ਗੱਲ, ਮੇਰੀ 28 ਸਾਲ ਦੀ ਉਮਰ ਆ, 295 ਤੋਂ ਉੱਪਰ ਗਾਣਾ ਪੰਜਾਬੀ ਇੰਡਸਟਰੀ 'ਚ ਆ ਹੀ ਨਹੀਂ ਸਕਦਾ। ਜੇ ਪੰਜਾਬ ਦਾ ਬੱਚਾ ਮਾਂ ਪਿਓ 295 ਗਾਣੇ ਨੂੰ ਸਮਝ ਲਵੇ ਤੇ ਆਪਣੇ ਬੱਚਿਆਂ ਨੂੰ ਸਮਝਾ ਦੇਵੇ ਵੀ ਉਹ ਕਹਿ ਕੇ ਕੀ ਗਿਆ ਹੈ, ਤੇ ਪੰਜਾਬ ਸੁਧਰ ਜੂਗਾ, ਸੱਚੀ ਗੱਲ, ਪੰਜਾਬ 'ਚ ਲੋਕਾਂ ਦੀ ਕੱਟੜਤਾ ਖਤਮ ਹੋ ਜੂਗੀ, ਲੋਕਾਂ ਦੀ ਆਈਡੀਓਲੋਜੀ 'ਚ ਸੁਧਾਰ ਹੋ ਜੂਗਾ। ਜੇ 295 ਗਾਣੇ ਨੂੰ, ਮੈਂ 295 ਗਾਣੇ 'ਤੇ ਕਿਤਾਬ ਲਿਖ ਸਕਦਾ, ਮੈਂ 295 ਗਾਣੇ 'ਤੇ 2 ਘੰਟੇ ਵੱਡੀ ਤੋਂ ਵੱਡੀ ਸਭਾ 'ਚ ਲੈਕਚਰ ਦੇ ਸਕਦਾ, ਬਸ਼ਰਤੇ ਉਹਨੂੰ ਸਮਝਣ ਵਾਲੇ ਬੰਦੇ ਬੈਠੇ ਹੋਣ ਸਾਹਮਣੇ, ਸੱਚੀ ਗੱਲ, ਉਹ ਐਡਾ ਵੱਡਾ ਦੀਪ ਸਿੰਕਰ ਸੀ। ਦੂਜੀ ਗੱਲ, ਹਰ ਗੱਲ ਦਾ ਜਵਾਬ ਉਹਨੇ ਕਲਮ ਰਾਹੀਂ ਦਿੱਤਾ ਅਤੇ ਲੋਕਾਂ ਤੋਂ ਕਲਮ ਹੀ ਬਰਦਾਸ਼ਤ ਨਹੀਂ ਹੋਈ, ਕਿਉਂਕਿ ਉਹ ਫਿਊਚਰਿਸਟਿਕ ਬੰਦਾ ਸੀ, ਉਹ ਅੱਜ ਤੋਂ 25 ਸਾਲ ਬਾਅਦ ਵਾਲੀ ਗੱਲ ਉਹਨੇ ਅੱਜ ਲਿਖਤੀ। ਤੁਹਾਨੂੰ ਕੀ ਲੱਗਦਾ ਕਿ ਜੇ ਸਿੱਧੂ ਸਿਆਸਤ ਦੇ ਵਿੱਚ ਨਾ ਆਉਂਦੇ ਕਿ ਅੱਜ ਹੋਰ ਜ਼ਿੰਦਗੀ ਮਾਣਦੇ, ਇਹ ਚੀਜ਼ ਨੂੰ ਤੁਸੀਂ ਕੀ ਵੇਖਦੇ? ਇਹਦਾ ਇੱਕ ਹੋ ਸਕਦਾ, ਕਿਉਂਕਿ ਸਿਆਸਤ 'ਚ ਆ ਕੇ ਬਹੁਤ ਸਾਰੀਆਂ ਸਿਆਸੀ ਦੁਸ਼ਮਣੀਆਂ ਕ੍ਰੀਏਟ ਹੋ ਜਾਂਦੀਆਂ ਨੇ, ਕੋਈ ਸ਼ੱਕ ਨਹੀਂ, ਪਰ ਮੈਨੂੰ ਇੰਨਾ ਪਤਾ ਮਾਨਸਾ ਬ੍ਰਾਂਡ ਬਣ ਗਿਆ ਸੀ ਆਲਰੇਡੀ ਬਿਕੋਜ਼ ਆਫ ਸਿੱਧੂ ਮੂਸੇਵਾਲਾ, ਜੇ ਸਿੱਧੂ ਮੂਸੇਵਾਲਾ ਜਿੱਤ ਜਾਂਦਾ ਤਾਂ ਮਾਨਸਾ ਪੰਜਾਬ ਦਾ ਇੱਕ ਮਿਸਾਲ ਵਾਲਾ ਜ਼ਿਲ੍ਹਾ ਬਣ ਜਾਂਦਾ। ਉਸ ਮੈਂ ਇੱਕ ਵਾਰ ਮਿਲਿਆ ਉਸ ਇਨਸਾਨ ਨੂੰ, ਮੋਹਾਲੀ ਸ਼ਹਿਰ 'ਚ ਹੀ ਮੇਰੀ ਮੁਲਾਕਾਤ ਹੋਈ ਆ, 5-7 ਮਿੰਟ ਦੀ ਮੇਰੀ ਉਹਦੇ ਨਾਲ ਮੁਲਾਕਾਤ ਹੋਈ ਆ, ਗੱਲਾਂ ਬਾਤਾਂ ਹੋਈਆਂ ਨੇ ਲੋਕਡਾਊਨ ਦੇ ਤੋਂ ਥੋੜ੍ਹਾ ਜਿਹਾ ਸਮਾਂ ਪਹਿਲਾਂ ਦੀ ਗੱਲ ਆ। ਐਡੀ ਕੁ ਵੱਡੀ ਸੋਹਣੀ ਸੋਚ ਰੱਖਦਾ ਸੀ ਕਿ ਮੈਂ ਕਹਿੰਦਾ ਵੀ ਮਾਨਸਾ ਜ਼ਿਲ੍ਹਾ ਪੰਜਾਬ ਦੇ ਨਕਸ਼ੇ 'ਤੇ ਚਮਕ ਜਾਂਦਾ ਅਗਰ ਉਹ ਉੱਥੋਂ ਜਿੱਤ ਜਾਂਦਾ ਤਾਂ, ਨਹੀਂ ਜਿੱਤਿਆ ਦੈਟ ਇਜ਼ ਡਿਫਰੈਂਟ ਥਿੰਗ, ਕੋਈ ਮੰਨ ਲਿਆ ਵੀ ਮੈਂ ਹਾਰ ਗਿਆ, ਮੰਨ ਕੇ ਹਾਰ ਗਿਆ ਅਤੇ ਉਹਨੇ ਆਪਣੇ ਹਾਰਨ ਦੇ ਕਾਰਨ ਵੀ ਐਕਸਪਲੇਨ ਕਰਤੇ, ਠੀਕ ਹੈ, ਪਰ ਉਹ ਬੰਦਾ ਮਾੜਾ ਨਹੀਂ ਸੀ। ਉਹ ਬਸ ਐਂਡ ਆਫ ਦਾ ਡੇ ਮੈਂ ਉਹੀ ਕਹੂੰਗਾ ਕਿ ਉਹਦੀ ਤਰੱਕੀ ਹੀ ਉਹਦੀ ਦੁਸ਼ਮਣ ਬਣ ਗਈ, ਲੋਕਾਂ ਤੋਂ ਉਹਦੀ ਤਰੱਕੀ ਬਰਦਾਸ਼ਤ ਨਹੀਂ ਹੋਈ। ਬੜਬੋਲਾ ਸੀ, ਹਰ ਗੱਲ ਮੂੰਹ 'ਤੇ ਕਹਿ ਦਿੰਦਾ ਸੀ ਬਾਕੀ ਸਟਾਰਾਂ ਐਕਟਰਾਂ ਵਾਂਗ, ਸੋਰੀ ਨੋ ਕਮੈਂਟਸ ਕਹਿ ਕੇ, ਨਹੀਂ ਚੁੱਪ ਕਰਦਾ ਸੀ, ਉਹਨੂੰ ਐਸੀ ਵੀ ਆਪਾਂ ਕੀ ਲੈਣਾ, ਪਰ ਉਹ ਬੋਲਦਾ ਸੀ, ਉਹ ਕਹਿੰਦਾ ਸੀ ਕੋਈ ਲੈ ਜਾਂਦਾ ਤਾਂ ਆਪਣੇ ਘਰੇ ਆ, ਜੇ ਕੋਈ ਲੈ ਜਾਂਦਾ ਤਾਂ ਆਪਣੇ ਘਰੇ ਆ, ਠੀਕ ਹੈ, ਪੱਟ ਤੇ ਫੱਪੀ ਮਾਰੀ ਤਾਂ ਆਪਦੇ ਜ਼ੋਰ ਤੇ ਮਾਰੀ, ਆਪਣੇ ਜ਼ੋਰ ਤੇ ਮਾਰੀ, ਮੈਂ ਇਹ ਕਰਨ ਜੋਗਾ ਹੈਗਾ ਤਾਂ ਕੀਤਾ। ਇੱਕ ਸਿੰਪਲ ਜੀ ਫਿਲਾਸਫੀ ਸੀ ਉਹਦੀ, ਮੈਂ ਜਿਹੜੀ ਮੇਰੀ ਜ਼ਿੰਦਗੀ 'ਚ ਮੇਰੀ ਉਹਦੀ 5-7 ਮਿੰਟ ਮੇਰੀ ਗੱਲ ਹੋਈ ਸੀ ਇੱਕ ਵਾਰ ਮੋਹਾਲੀ ਜਦੋਂ ਤੁਹਾਨੂੰ ਮੈਂ ਦੱਸਿਆ, ਅਤੇ ਉਹ ਕਹਿੰਦਾ ਵੀ ਯਾਰ ਮੈਂ ਉਹਦੀ ਮੈਨੂੰ ਬੜੀ ਸੋਹਣੀ ਗੱਲ ਲੱਗੀ ਜੋ ਮੈਂ ਵੀ ਆਪਣੀ ਜ਼ਿੰਦਗੀ 'ਚ ਬਿਲੀਵ ਕਰਦਾ, ਕਹਿੰਦਾ ਬਾਈ ਜੀ ਤੁਸੀਂ ਵੱਡੇ ਹੋ, ਮੈਂ ਮੰਨਦਾ ਤੁਸੀਂ ਵੱਡੇ ਹੋ, ਚਾਹੇ ਪੈਸੇ 'ਚ, ਚਾਹੇ ਪਾਵਰ 'ਚ, ਚਾਹੇ ਉਮਰ 'ਚ, ਜਿਵੇਂ ਮਰਜ਼ੀ ਤੁਸੀਂ ਵੱਡੇ ਹੋ, ਮੈਂ ਸਤਿਕਾਰ ਕਰਦਾ, ਪਰ ਘੱਟ ਮੈਂ ਵੀ ਨਹੀਂ। ਕਿੱਡਾ ਵੱਡਾ ਲੌਜਿਕ ਆ ਗੱਲ 'ਚ, ਤੁਸੀਂ ਵੱਡੇ ਹੈਗੇ ਹੋ ਕਹਿੰਦਾ ਰਹੋ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਤੁਸੀਂ ਮੈਨੂੰ ਘੱਟ ਕਾਹਤੇ ਗਿਣਦੇ ਹੋ, ਤੁਸੀਂ ਵੱਡੇ ਹੋ ਰਹੋ ਪਰ ਘੱਟ ਬਾਈ ਜੀ ਅਸੀਂ ਵੀ ਨਹੀਂ, ਜੇ ਤੁਸੀਂ ਵੱਡੇ ਹੋ ਤਾਂ ਵੱਡੇ ਰਹੋ, ਇਹ ਫਿਲੋਸਫੀ ਸੀ ਉਸ ਇਨਸਾਨ ਦੀ, ਠੀਕ ਹੈ। ਕੋਈ ਵੀ ਦੁਨੀਆ 'ਤੇ ਉਹਨੂੰ ਵੱਡੇ ਵੱਡੇ ਲੋਕ ਆ ਕੇ, ਵੱਡੇ ਵੱਡੇ ਕਲਾਕਾਰ, ਉਹ ਤੋਂ ਵੀ ਸੀਨੀਅਰ ਮਿਲਦੇ ਸੀ, ਸਾਰਿਆਂ ਦਾ ਸਤਿਕਾਰ ਕਰਦਾ ਸੀ, ਮੇਰੇ ਬਹੁਤ ਸਾਰੇ ਜਾਣਕਾਰ ਐਕਟਰ ਉਹਦੇ ਨਾਲ ਫਿਲਮਾਂ ਕਰਕੇ ਆਏ ਨੇ, ਅਤੇ ਉਹ ਐਕਟਰਾਂ ਤੋਂ ਕਦੇ ਪੁੱਛਿਓ ਰੌਣੀ ਸਾਹਿਬ ਨਾਲ ਤੁਹਾਡਾ ਰਹਿੰਦਾ ਹੈ, ਅਤੇ ਬਿਲਕੁਲ ਬਿਲਕੁਲ ਤਰਸੇਮ ਪੌਲ ਸਾਹਿਬ ਮੂਸਾ ਜੱਟ ਫਿਲਮ ਕਰਕੇ ਆਏ ਨੇ, ਕਦੇ ਪੁੱਛ ਕੇ ਤਾਂ ਦੇਖਿਓ ਵੀ ਉਹ ਕਿੱਡਾ ਕੁ ਪੋਲਾਈਟ ਇਨਸਾਨ ਸੀ, ਕਿੱਡਾ ਕੁ ਧਰਤੀ ਨਾਲ ਜੁੜਿਆ ਇਨਸਾਨ ਸੀ। ਬਸ ਜਿਹੜਾ ਉਹਦਾ ਵੇ ਆਫ ਰਾਈਟਿੰਗ ਸੀ ਉਹ ਠੀਕ ਆ, ਥੋੜ੍ਹੇ ਜਿਹੇ ਉਹ ਤੱਤੇ ਸ਼ਬਦ ਦਾ ਇਸਤੇਮਾਲ ਕਰਦਾ ਸੀ, ਇੱਕ ਗਰਮ ਖਿਆਲੀ ਇਨਸਾਨ ਸੀ, ਪਰ ਉਹਦੇ ਬੋਲਾਂ ਪਿੱਛੇ ਵੀ ਲੌਜਿਕ ਸੀ।
ਠੀਕ ਆ ਉਹ ਲੌਜੀਕ ਨੂੰ ਦੁਨੀਆ ਵੀਰਿਆ ਕਦੇ ਸਮਝ ਹੀ ਨਹੀਂ ਸਕੀ ਉਹਨਾਂ ਨੂੰ ਸਿਰਫ ਉਹ 47 ਹੀ ਦਿਖੀ ਗਈਆਂ ਅੱਜ ਮੈਂ ਜਿੱਦਾਂ ਤੁਸੀਂ ਕਲਮ ਦੀ ਆਪਾਂ ਗੱਲ ਕਰਾਂਗੇ ਕਿ ਸ਼ਾਇਦ ਲਿਖਦੇ ਨੇ ਕਿ ਜੋਬਨ ਉੱਤੇ ਆਸ਼ਕ ਮਰਦੇ ਜਾਫਰ ਕਰਮਾ ਵਾਲੇ ਹਨਾ ਕੀ ਬਾਤ ਸੋ ਬਾਈ ਹੋਰਾਂ ਨੇ ਜਿੰਨੇ ਉਹਨਾਂ ਦੇ ਗੀਤ ਲਿਖ ਲਈਏ ਜਿੰਨੇ ਵੀ ਦੇਖ ਲਈਏ ਗੀਤ ਉਹਨਾਂ ਦੇ ਹਰ ਗੀਤ ਦੇ ਵਿੱਚ ਅਣਖ ਸੀਗੀ ਹਰ ਗੀਤ ਉਹਨਾਂ ਕਹਿੰਦਾ ਕਿ ਬਾਈ ਮੇਰੇ ਨਾਲ ਚੀਜ਼ ਹੋਣੀ ਆ ਕਹਿੰਦਾ ਅਣਖੀ ਨੇ ਗੀਤ ਜੱਟਦੇ ਸਿਰਾਂ ਤੋਂ ਨਾ ਲਾਉਂਦੇ ਚੁੰਨੀਆਂ ਅੱਜ ਤੱਕ ਮੈਂ ਸਿੱਧੂ ਮੂਸੇਵਾਲੇ ਦੇ ਗੀਤ ਦੇ ਵਿੱਚ ਕੋਈ ਕੁੜੀਆਂ ਦਾ ਲੱਕ ਮਿਣਦਾ ਨਹੀਂ ਦੇਖਿਆ ਨਹੀਂ ਨਹੀਂ ਵੇਖਿਆ ਨਹੀਂ ਵੇਖਿਆ ਠੀਕ ਆ ਤੇ ਉਹਨੇ ਗਾਣਾ ਵੀ ਗਾਇਆ ਤਾਂ ਕੁੜੀ ਨੂੰ ਸ਼ੇਰ ਔਰ ਦਲੇਰ ਦਰਸਾਇਆ ਠੀਕ ਹੈ ਉਹਨੇ ਕੋਈ ਵੀ ਗੱਲ ਰੱਖੀ ਆ ਤਾਂ ਪੂਰੀ ਅਣਖ ਸਰਦਾਰੀ ਨਾਲ ਆਪਣੀ ਗੱਲ ਰੱਖੀ ਆ ਤੇ ਬਾਅਦ ਚ ਉਹਦਾ ਜਵਾਬ ਵੀ ਦਿੱਤਾ ਇਹ ਨਹੀਂ ਹੈਗਾ ਕਿ ਮੁੱਕਰ ਕੇ ਚੱਲ ਗਿਆ ਪਰ ਉਹ ਬਰਦਾਸ਼ਤ ਨਹੀਂ ਹੋਇਆ 24 ਸਾਲਾਂ ਦੀ ਉਮਰ ਚ ਮੇਰੇ ਨਾਲ ਇੱਕ ਬੜਾ ਐਕਸਪੀਰੀਅੰਸ ਹੋਰ ਵੀ ਵੀਰੇ ਦਾ ਜੁੜਿਆ ਹੋਇਆ ਬਿਲਕੁਲ ਕਿ ਮੈਂ ਇੱਕ ਪ੍ਰਾਈਵੇਟ ਚੈਨਲ ਲਈ ਸ਼ੋਅ ਕਰਦਾ ਹੁੰਦਾ ਸੀ 2017 ਦੀ ਗੱਲ ਉਹਦਾ ਗਾਣਾ ਆਇਆ ਸੀ 17 ਤੋਂ ਹੀ ਬਾਈ ਚੱਲਿਆ ਉੱਚੀਆਂ ਨੇ ਗੱਲਾਂ ਤੇ ਯਾਰ ਦਿਆ ਮੈਂ ਇੱਥੇ 10 ਸੈਕਟਰ ਚੰਡੀਗੜ੍ਹ ਦੇ ਵਿੱਚ ਨਾ ਗੇੜੀ ਰੂਟ ਸ਼ੋਅ ਕਰਦਾ ਹੁੰਦਾ ਸੀ ਕਿਸੇ ਪ੍ਰਾਈਵੇਟ ਚੈਨਲ 'ਚੋਂ ਉਹਦੇ 'ਚ ਅਸੀਂ ਸੌਂਗ ਆਫ ਦਾ ਵੀਕ ਸਰਚ ਕਰਦੇ ਹੁੰਦੇ ਸੀ ਵੀ ਅੱਜ ਕੱਲ੍ਹ ਗੱਡੀਆਂ 'ਚ ਕਿਹੜਾ ਗਾਣਾ ਵੱਜਦਾ ਤਾਂ ਲਗਾਤਾਰ 5 ਹਫ਼ਤੇ ਜਿਹੜੇ ਵੀ ਗੱਡੀ ਵਾਲੇ ਤੋਂ ਮੈਂ ਪੁੱਛਦਾ ਸੀ ਕੈਮਰੇ 'ਤੇ ਉਹ ਬੰਦਾ ਕਹਿੰਦਾ ਸੀ ਕਿ ਬਾਈ ਜੀ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਤਾਂ ਉਹ ਪ੍ਰੋਗਰਾਮ ਮੇਰਾ ਬਾਈ ਤੱਕ ਵੀ ਪਹੁੰਚ ਗਿਆ ਅਤੇ ਉਹ ਬਾਈ ਨੇ 2 ਵਾਰ ਲਗਾਤਾਰ 2 ਹਫ਼ਤੇ ਮੇਰਾ ਪ੍ਰੋਗਰਾਮ ਮੈਂ ਅੱਜ ਵੀ ਸਕਰੀਨਸ਼ਾਟ ਪੈਨ ਮੈਂ ਤੁਹਾਨੂੰ ਦੇ ਦੂੰਗਾ ਬਾਈ ਨੇ ਲਗਾਤਾਰ 2 ਵਾਰ ਮੇਰਾ ਉਹ ਪ੍ਰੋਗਰਾਮ ਆਪਣੇ ਪੇਜ 'ਤੇ ਸ਼ੇਅਰ ਕੀਤਾ ਅਤੇ ਉਹ ਬਾਈ ਨੇ ਬਕਾਇਦਾ ਥੈਂਕਸ ਲਿਖਿਆ ਥੱਲੇ ਕਿ ਧੰਨਵਾਦ ਫਲਾਣੇ ਚੈਨਲ ਵਾਲਿਓ ਜਿਹੜੇ ਚੈਨਲ ਵੱਲੋਂ ਮੈਂ ਕਰ ਰਿਹਾ ਸੀ ਕਿ ਤੁਸੀਂ ਸੱਚ ਦਿਖਾਉਂਦੇ ਹੋ ਅਤੇ ਮੇਰੇ ਤੱਕ ਰਿਐਲਿਟੀ ਪਹੁੰਚਾਉਂਦੇ ਪਰ ਜਦੋਂ ਬਾਈ ਦੀ ਬਾਅਦ ਗੱਲਾਂ ਸੁਣਦੇ ਕਹਿੰਦੇ ਯਾਰ ਮੈਂ ਹਰ ਇੱਕ ਦੇ ਲਈ ਜੋ ਮਿਹਨਤ ਕਰਕੇ ਆਉਂਦਾ ਗਾ ਮੈਂ ਉਹਦੇ ਲਈ ਦਰਵਾਜ਼ੇ ਖੁੱਲੇ ਰੱਖਦਾ ਕਿੰਨੇ ਸਿੰਗਰ ਖੜੇ ਕਰਤੇ ਉਹਨਾਂ ਨੇ ਠੀਕ ਹੈ ਤੇ ਨਿਮਰਤਾ ਨਾਲ ਉਹਦੇ ਕੋਲ ਜਿੰਨੇ ਗਏ ਮੈਂ ਕਹਿੰਦਾ ਵੀ ਅੱਜ ਉਹ ਸਾਰੇ ਬੰਦੇ ਰੋਟੀ ਖਾਣ ਜੋਗੇ ਕਰਤੇ ਸਾਰੇ ਕਰਤੇ ਠੀਕ ਹੈ ਸਾਰੇ ਐਕਟਰ ਈਵਨ ਜੇ ਮੈਂ ਵੀ ਹੁੰਦਾ ਮੰਨ ਲਓ ਮੇਰੀ ਅੱਜ ਚੜ੍ਹਾਈ ਹੋ ਜਾਂਦੀ ਤਾਂ ਮੈਂ ਫਟਾਫਟ ਜਦੇ ਮੋਹਾਲੀ ਸ਼ਿਫਟ ਜਾਂ ਚੰਡੀਗੜ੍ਹ ਮੈਂ ਪਿੰਡ ਛੱਡ ਦੇਣਾ ਸੀ ਅਗਰ ਮੈਂ ਹੁੰਦਾ ਠੀਕ ਆ ਤੇ ਮੈਂ ਜਾਂ ਬੰਬੇ ਗਈ ਕਿਉਂਕਿ ਅੱਗੇ ਝਾਕ ਆ ਉਸ ਬੰਦੇ ਨੇ ਉਹ ਵਾਪਸ ਪਿੰਡ 'ਚ ਆਇਆ ਪਿੰਡ 'ਚ ਜ਼ਮੀਨ ਬਣਾਈ ਪਿੰਡ 'ਚ ਖੇਤੀ ਕਰੀ ਟਰੈਕਟਰ 'ਤੇ ਹੀ ਘੁੰਮਦਾ ਰਿਹਾ ਐਡਾ ਵੱਡਾ ਬ੍ਰਾਂਡ ਸਾਡੇ ਇੱਥੇ ਰੇਂਜ ਰੋਵਰ ਆ ਜਾਂਦੀ ਹੈ ਜਦੇ ਭਾਵੇਂ ਕਿਸ਼ਤਾਂ 'ਤੇ ਆ ਜਾਵੇ ਐਡਾ ਵੱਡਾ ਬ੍ਰਾਂਡ ਅਤੇ ਉਹ ਇਨਸਾਨ ਟਰੈਕਟਰ 'ਤੇ ਹੀ ਘੁੰਮਦਾ ਰਿਹਾ ਖੇਤੀਬਾੜੀ ਕਰਦਾ ਰਿਹਾ ਪਿੰਡ ਦਿਆਂ ਨਾਲ ਪਿੰਡ ਭਾਈਚਾਰੇ ਵਾਂਗੂ ਵਿਚਰਿਆ ਹਵੇਲੀ ਖੜੀ ਕੀਤੀ ਆਪਣੇ ਮਾਪਿਆਂ ਲਈ ਸਭ ਕੁਛ ਕੀਤਾ ਹੈ ਨਾ ਪਰ ਸ਼ਾਇਦ ਬਹੁਤਿਆਂ ਨੂੰ ਉਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ ਬਈ ਨਹੀਂ ਹੋ ਰਹੀਆਂ ਸੀ ਇਸੇ ਕਰਕੇ ਅੱਜ ਇੱਕ ਰੈਵੋਲਿਊਸ਼ਨਰੀ ਰਾਈਟਰ ਇੱਕ ਰੈਵੋਲਿਊਸ਼ਨਰੀ ਥਿੰਕਰ ਮੈਂ ਫੇਰ ਕਹਿਣਾ ਜਿਹੜੇ ਬੰਦੇ ਉਹਨੂੰ ਸਿਰਫ ਗੀਤਾਂ ਕਰਕੇ ਨਿੰਦਦੇ ਸੀ ਉਹੀ ਗੀਤ ਉਹ ਕਦੇ ਉਹਦੇ ਦੁਬਾਰਾ ਸੁਣ ਲੈਣ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਉਹ ਗੀਤਾਂ ਦੇ ਪਿੱਛੇ ਉਹਦਾ ਮਤਲਬ ਕੀ ਸੀ ਮੋਟਿਵ ਕੀ ਸੀ ਸਿਰਫ ਹਥਿਆਰ ਨਾ ਦੇਖੋ ਉਹਦੇ ਗਾਣਿਆਂ ਦੇ ਪਿੱਛੇ ਉਹ ਕਹਿਣਾ ਕੀ ਚਾਹੁੰਦਾ ਸੀ ਠੀਕ ਹੈ ਬਸ ਤਰੀਕਾ ਉਹਦਾ ਥੋੜ੍ਹਾ ਗਰਮ ਖਿਆਲੀ ਸੀ ਉਹ ਸਿਰਫ ਗਰਮ ਖਿਆਲੀ ਤਰੀਕੇ 'ਤੇ ਤੁਸੀਂ ਧਿਆਨ ਦੇਵੋਗੇ ਤਾਂ ਫਿਰ ਤੁਸੀਂ ਕਿਸੇ ਇਨਸਾਨ ਨੂੰ ਪਹਿਚਾਣ ਨਹੀਂ ਸਕਦੇ ਉਹ ਬਹੁਤ ਵੱਡਾ ਡੀਪ ਥਿੰਕਰ ਸੀ ਰੈਵੋਲਿਊਸ਼ਨਰੀ ਬੰਦਾ ਅੱਜ ਸਾਡੇ ਵਿੱਚ ਨਹੀਂ ਰਿਹਾ ਅਤੇ ਹਰ ਬੰਦਾ ਚਾਹੁੰਦਾ ਤੁਸੀਂ ਚਾਹੁੰਦੇ ਹੋ ਮੈਂ ਚਾਹੁੰਦਾ ਵੀ ਮੈਂ ਜ਼ਿੰਦਗੀ 'ਚ ਅੱਤ ਦੀ ਤਰੱਕੀ ਕਰਾਂ ਹਰ ਬੰਦਾ ਚਾਹੁੰਦਾ ਅਤੇ ਜੇ ਸਾਡੇ ਪੰਜਾਬ 'ਚ ਅੱਤ ਦੀ ਤਰੱਕੀ ਦਾ ਮਤਲਬ ਅੰਤ ਐਂ ਲਿਖਿਆ ਜਾਣ ਲੱਗਿਆ ਤਾਂ ਕਿਹੜੀ ਮਾਂ ਦੁਆਵਾਂ ਕਰੂਗੀ ਕਿ ਰੱਬਾ ਮੇਰੇ ਪੁੱਤ ਨੂੰ ਅੱਤ ਦੀ ਤਰੱਕੀ ਦੇ ਜੇ ਅੱਤ ਦੀ ਤਰੱਕੀ ਦਾ ਇਨਾਮ 10 ਗੋਲੀਆਂ ਛਾਤੀ 'ਚ ਨੇ ਨਾ ਤਾਂ ਕੋਈ ਮਾਂ ਨਹੀਂ ਚਾਹੂਗੀ ਕਿ ਮੇਰਾ ਪੁੱਤ ਅੱਤ ਦੀ ਤਰੱਕੀ ਕਰੇ ਕੀ ਅਰਦਾਸ ਕਰੋਗੇ ਗੁਰੂ ਸਾਹਿਬ ਅੱਗੇ ਖੜ ਕੇ ਕਿ ਮੈਨੂੰ ਅੱਤ ਦੀ ਤਰੱਕੀ ਦੇ ਤਾਂ ਜੋ ਬਾਅਦ 'ਚ ਮੇਰਾ ਸੀਨਾ ਤਿਆਰ ਆ 10 ਗੋਲੀਆਂ ਲਈ ਵੀਰੇ ਤੁਸੀਂ ਤਰੱਕੀ ਦਾ ਜ਼ਿਕਰ ਕੀਤਾ ਇੰਨੀ ਤਰੱਕੀ ਅੱਜ ਤੋਂ ਪਿਛਲੇ ਦਹਾਕੇ ਦੀ ਗੱਲ ਕਰ ਲਈਏ ਤਾਂ ਚਮਕੀਲਾ ਜੀ ਨੇ ਇੰਨੀ ਤਰੱਕੀ ਕੀਤੀ ਸੀ ਬਿਲਕੁਲ 28 ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂ ਤੋਂ ਹੋਇਆ ਗੋਲੀਆਂ ਮਾਰ ਕੇ 28 ਸਾਲਾਂ ਦੀ ਉਮਰ ਦੇ ਵਿੱਚ ਸਿੱਧੂ ਮਰਦਾ ਗੋਲੀਆਂ ਸਿੱਧੂ ਦਾ ਆ 11 ਤਰੀਕ ਨੂੰ ਤਕਰੀਬਨ 12 ਕੁ ਦਿਨ ਬਾਅਦ ਉਸ ਚੋਪਰ ਦਾ ਜਨਮ ਦਿਨ ਸੀ ਜਿਹਦੇ ਵਿੱਚ ਉਹਨੇ ਆਪਣੀ ਜ਼ਿੰਦਗੀ ਦੀਆਂ 29 ਬਹਾਰਾਂ ਕੰਪਲੀਟ ਕਰਨੀਆਂ ਸੀ ਸੋ ਆਪਣੀ 29 ਬਹਾਰਾਂ ਤੋਂ 12 ਕੁ ਦਿਨ ਪਹਿਲਾਂ ਉਹ ਇਸ ਜਹਾਨ ਤੋਂ ਕੂਚ ਕਰ ਗਿਆ ਅਤੇ ਇੱਕ ਦੂਜੀ ਗੱਲ ਜਿਹੜੀ ਮੈਂ ਵੀਡੀਓ 'ਚ ਹੋਰ ਕਹਿਣੀ ਚਾਹੂੰਗਾ ਕਿ ਜਦੋਂ ਵੀਰੇ 'ਤੇ ਅਟੈਕ ਹੋਇਆ ਵੀਡੀਓ ਦੇ ਵਿੱਚ ਬਹੁਤ ਸਾਰੇ ਲੋਕ ਉੱਥੇ ਵੀਡੀਓਜ਼ ਬਣਾਉਣ ਲੱਗ ਗਏ ਟਾਈਮ 'ਤੇ ਗੱਡੀ 'ਚੋਂ ਬਾਈ ਨੂੰ ਨਹੀਂ ਕੱਢਿਆ ਗਿਆ ਅਤੇ ਮੈਂ ਕਹਿੰਦਾ ਯਾਰ ਐਡਾ ਕੁ ਤੁਹਾਡਾ ਮਤਲਬ ਇਖਲਾਕ ਤੋਂ ਗਿਰ ਗਏ ਤੁਸੀਂ ਵੀ ਤੁਹਾਨੂੰ ਫੋਨ ਜ਼ਰੂਰੀ ਹੋ ਗਏ ਯਾਰ ਮੈਨੂੰ ਬੜੀ ਇਸ ਗੱਲ 'ਤੇ ਵੀ ਤੁਹਾਡੇ ਸਾਹਮਣੇ ਕੋਈ ਐਕਸੀਡੈਂਟ ਹੋ ਗਿਆ ਅਟੈਕ ਹੋ ਗਿਆ ਤੁਸੀਂ ਉਹ ਬੰਦੇ ਨੂੰ ਯਾਰ ਫਟਾਫਟ ਗੱਡੀ 'ਚੋਂ ਕੱਢੋ ਗੱਡੀ ਕਹਿੰਦੇ ਗੱਡੀ ਨਹੀਂ ਆਈ ਮੌਕੇ 'ਤੇ ਕੋਈ ਗੱਡੀ ਜਿਹੜੇ ਕਹਿੰਦੇ ਸੀ ਬਈ ਲਾਨਤਾਂ ਲੱਖ ਲਾਨਤਾਂ ਪਾਉਣਾ ਮੈਂ ਉਸ ਬੰਦਿਆਂ ਨੂੰ ਜਿਹੜੇ ਮੌਕੇ 'ਤੇ ਉੱਥੇ ਗੱਡੀ ਨਹੀਂ ਹਾਜ਼ਰ ਕਰ ਸਕੇ ਜਿਹੜੇ ਮੌਕੇ 'ਤੇ ਬਾਈ ਨੂੰ ਗੱਡੀ 'ਚੋਂ ਕੱਢ ਨਹੀਂ ਸਕੇ ਹੋ ਸਕਦਾ ਦੇਖੋ ਜ਼ਿੰਦਗੀ ਦੇ ਸਾਹ ਦੇਣੇ ਮਕਾਉਣੇ ਪਰਮਾਤਮਾ ਦੇ ਹੱਥ ਨੇ ਪਰ ਮੌਕੇ 'ਤੇ ਅਗਰ ਗੱਡੀ ਆ ਜਾਂਦੀ ਮਿੰਟੋ ਅੱਜ ਕੱਲ੍ਹ ਕਿਹਦੇ ਕੋਲ ਗੱਡੀ ਨਹੀਂ ਯਾਰ ਕੀ ਆਲੇ ਦੁਆਲੇ ਗੱਡੀਆਂ ਨਹੀਂ ਖੜੀਆਂ ਸੀ
फटाफट उन्होंने गड्डी चो कढ़ते पाँदे दो मुंडे होर सी तीन मुंडे गड्डिया सुट्टदे उन्होंने जदे कि हॉस्पिटल लेंदे हो सकता कोई कीमती जान होर बच रही मौके पर उन्होंने कोई एड मिल जाती तो अज बई साढ़े च बैठा हों सिद्धू मूसेवाला उस गड्डी दे विच हुंदे जिउंदे जागदे हुंदे लोकां ने फोटो नहीं करवानी सी जे बाई कहिंदा बाई मेरी गड्डी पंक्चर हो गई मैनू लगता कि पता ही नहीं किड्डियां किड्डियां महंगियां गड्डियां खड़ियां कर देणियां बाई साडी गड्डी अज जदों उहनूं लोड़ सी तां यार इक गड्डी नहीं निकली उत्थों पुलिस दी गड्डी आखर उहनूं आ के लैके जांदी आ जां बरनाले तों मैं सुणिया किसे ने कोई गड्डी मंगाई आले दुआले किसे कोल गड्डी नहीं सी कोई तां बच जांदा इक इक मेला दा वीर बचिया दो इक वीर बचिया ते जे की पता जिहड़ा नाल दा वीर सी उहदे वी लगी उह बच जांदा कोई इक जान तां बचा लैंदे आपां तकरीबन 5-10 मिनट उत्थे उह चीज़ की वीडियो बनती रही हैगी लोग कहते रहे भाई सिद्धू मूसेवाला इत्थे गोली बची इन्नियां गोलियां बचियां पर नहीं गड्डी कढ़ी गई यार सवाल उही हुंदा जे सच्ची सिद्धू मूसेवाला भाई रब करता जे उत्थे कि उन्हां दे सांह चलदे हुंदे तां लखां गड्डियां उत्थे खड़ियां हो जाणियां सी भाई साडी गड्डी बैठे यार तूं साडे असीं तैनूं उत्थे लैके चलदे आं बिल्कुल सो मेरी यही गल है कि देखो पंजाब दे हालात मैं कहना हुण मैनूं डर लगू अरदास करन तों रब नूं भी मैनूं तरक्की दे जे तरक्की दा नतीजा आ है ते दूजी सब तो वड्डी गल कि वो एक आम परिवार च उठिया ते बहुतियां नूं ये बर्दाश्त नहीं होया किसी की सपोर्ट नहीं सी पूरी इंडस्ट्री हिला के रखती सी वो गाणियां च ये गल कहिंदा सी तुरदी फिरदी इंडस्ट्री है ते मैं मानदा वो बंदा तुरदी फिरदी इंडस्ट्री सी वो तो मरदा मरदा भी लखां चैनलों नूं लखां रुपए दे व्यू दे के जाऊगा ਵੀਰੇ ਉਹ ਅਕਸਰ ਗੱਲ ਕਹਿੰਦਾ ਹੁੰਦਾ ਸੀ ਕਹਿੰਦਾ ਜਿੰਨੇ ਕੋਈ ਪੱਤਰਕਾਰ ਤੋਂ ਸਵਾਲ ਕਰਦਾ ਸੀ ਨਾ ਕਹਿੰਦੇ ਬਾਈ ਤੁਸੀਂ ਮੇਰੇ ਤੋਂ ਲੈਣ ਵੀ ਹੀ ਆਏ ਹੋ ਹਾਂ ਭਾਲਦੇ ਤੁਸੀਂ ਕੰਟਰੋਵਰਸੀ ਹੋ ਚਲ ਆ ਜਾਓ ਫਿਰ ਵੀ ਆਪਾਂ ਗੱਲਬਾਤ ਕਰਦੇ ਹਾਂ ਫਿਰ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਅੱਜ ਹਜ਼ਾਰਾਂ ਚੈਨਲ ਉੱਥੇ ਮਾਨਸਾ 'ਚ ਮੌਜੂਦ ਆ ਤੇ ਉਹ ਮਰਦਾ ਮਰਦਾ ਵੀ ਲੱਖਾਂ ਰੁਪਏ ਦੇ ਵਿਊਜ਼ ਦੇ ਕੇ ਜਾਊਗਾ ਤੇ ਉਸ ਇਨਸਾਨ ਨੂੰ ਕਿਵੇਂ ਕੋਈ ਕਹਿ ਸਕਦਾ ਵੀ ਇਹ ਮਾੜਾ ਸੀ ਜਾਂ ਇਹ ਐਂ ਸੀ ਜਾਂ ਫਲਾਣਾ ਸੀ ਹਰ ਠੀਕ ਆ ਰਾਜਨੀਤੀ ਚਾਹੇ ਹਰ ਬੰਦੇ ਦੀ ਇੱਛਾ ਹੁੰਦੀ ਆ ਮੈਨੂੰ ਮੌਕਾ ਮਿਲਿਆ ਮੈਂ ਵੀ ਜਾਊਂਗਾ ਜਾਊਗਾ ਵੀਰੇ ਬੰਦੇ ਠੀਕ ਆ ਮੈਨੂੰ ਮੌਕਾ ਮਿਲਿਆ ਮੈਂ ਵੀ ਜਾਊਂਗਾ ਤੁਹਾਨੂੰ ਮਿਲਿਆ ਸ਼ਾਇਦ ਤੁਸੀਂ ਵੀ ਚੱਲ ਜਾਓ ਠੀਕ ਹੈ ਪਰ ਤੁਸੀਂ ਸਿਰਫ ਉਹਨੂੰ ਗਾਣਿਆਂ ਦੇ ਬੇਸ ਤੇ ਜੱਜ ਕਰਕੇ ਐਡੀ ਵੱਡੀ ਸ਼ਖਸੀਅਤ ਐਡਾ ਵੱਡਾ ਨੌਜਵਾਨ ਚਿਹਰਾ ਉਹਦੀ ਬਦੌਲਤ ਅਸੀਂ ਪੰਜਾਬੀ ਮਾਂ ਬੋਲੀ ਦਾ ਰੌਲਾ ਪਾਉਂਦੇ ਆ ਨਾ ਉਹਦੀ ਬਦੌਲਤ ਗੋਰੇ ਪੰਜਾਬੀ ਗਾਣੇ ਸੁਣਨ ਲੱਗ ਗਏ ਸੀ ਬਾਲੀਵੁੱਡ ਦੇ ਵਿੱਚ ਅਗਰ ਕੋਈ ਪੰਜਾਬੀ ਸਿੰਗਰ ਅੱਜ ਸਭ ਤੋਂ ਵੱਧ ਜਾਣਿਆ ਜਾਂਦਾ ਤਾਂ ਸਿੱਧੂ ਮੂਸੇਵਾਲਾ ਸੀ ਵੀਰੇ ਜਿਹਨੇ ਸਾਡੀ ਪੰਜਾਬੀ ਨੂੰ ਸਾਡੀ ਪੱਗ ਨੂੰ ਪ੍ਰਮੋਟ ਕੀਤਾ ਟੂ ਪੈਕ ਵਰਗੀਆਂ ਬੋਹੇਮੀਆ ਵਰਗੀਆਂ ਇੰਟਰਨੈਸ਼ਨਲ ਸ਼ਖਸੀਅਤਾਂ ਉਹਨਾਂ ਤੋਂ ਬਰਾਬਰ ਰੁਤਬਾ ਅਗਰ ਪੰਜਾਬੀ ਬੋਲੀ 'ਚ ਕਿਸੇ ਨੇ ਖੜਾ ਕਰਤਾ ਸ਼ਾਮ ਨੂੰ ਗਾਣਾ ਰਿਲੀਜ਼ ਕਰਦਾ ਸੀ ਸਵੇਰੇ ਬਿੱਲਬੋਰਡ 'ਤੇ ਗਾਣਾ ਹੁੰਦਾ ਸੀ ਜਿਹੜੇ ਸੱਜਣਾਂ ਨੂੰ ਨਹੀਂ ਪਤਾ ਵੀ ਬਿੱਲਬੋਰਡ ਕੀ ਚੀਜ਼ ਆ ਪੂਰੀ ਦੁਨੀਆ ਦੇ ਵਿੱਚ ਜਿਹੜੇ ਵਰਲਡ ਲੈਵਲ ਦੇ ਗਾਣਿਆਂ ਦਾ ਟੌਪ 100 ਦਾ ਚਾਰਟ ਆ ਉਹ ਉਹਨੂੰ ਬਿੱਲਬੋਰਡ ਕਹਿੰਦੇ ਨੇ ਵੀ ਉੱਥੇ ਗਾਣਾ ਜਾਣਾ ਮੀਨਸ ਜਿਹੜਾ ਗਾਣਾ ਪੂਰੀ ਦੁਨੀਆ 'ਚ ਰੂਲ ਕਰ ਰਿਹਾ ਸ਼ਾਮ ਨੂੰ ਜੱਟ ਗਾਣਾ ਰਿਲੀਜ਼ ਕਰਦਾ ਸੀ ਅਤੇ ਸਵੇਰ ਨੂੰ ਬਿੱਲਬੋਰਡ ਦੀ ਲਿਸਟ 'ਚ ਹੁੰਦਾ ਸੀ ਉਹ ਠੀਕ ਹੈ ਸੋ ਇਸ ਕਰਕੇ ਪੰਜਾਬੀ ਮਾਂ ਬੋਲੀ ਦੀ ਕਿੱਡੀ ਬੜੀ ਸੇਵਾ ਸੀ ਕਿ ਗੋਰੇ ਲੋਕਾਂ ਤੋਂ ਮਤਲਬ ਪੁੱਛ ਕੇ ਉਹਦਾ ਗਾਣੇ ਸੁਣਨ ਲੱਗ ਗਏ ਸੀ ਐਡਾ ਵੱਡਾ ਉਸ ਇਨਸਾਨ ਨੇ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਕਰਿਆ ਸੋ ਕਿਸੇ ਵੀ ਸ਼ਖਸੀਅਤ ਬਾਰੇ ਉਹਦੇ ਬਾਰੇ ਬਹੁਤ ਲੋਕਾਂ ਨੇ ਪਹਿਲਾਂ ਬੋਲਿਆ ਕਿ ਉਹੀ ਅੱਜ ਕੱਲ੍ਹ ਜਾਣਾ ਖਾਣਾ ਹੀ ਫੇਸਬੁੱਕ 'ਤੇ ਇੱਕ ਤਾਂ ਵਿਦਵਾਨੀ ਘੋਟਦਾ ਕਿ ਇਹ ਐਂ ਲਿਖਦਾ ਜੀ ਫਲਾਣਾ ਕੀ ਲਿਖਦਾ ਜੀ ਧਿਮਕਾ ਲਿਖਦਾ ਜੀ ਕਦੇ ਸੁਣ ਤਾਂ ਲਓ ਕਦੇ ਉਹਨੂੰ ਸਮਝ ਤਾਂ ਲਓ ਲੋਕਾਂ ਨੂੰ ਇਹ ਹੁੰਦਾ ਸੀ ਕਿ ਸਾਡੇ ਜਵਾਕ ਖਰਾਬ ਹੋ ਜਾਣਗੇ ਜਦੋਂ ਉਹੀ ਲੋਕ ਬੱਚਿਆਂ ਦੇ ਪਿਓ ਘਰੇ ਟੇਬਲ ਦੇ ਮੂਹਰੇ ਬੋਤਲ ਖੋਲਦੇ ਨੇ ਉਦੋਂ ਤਾਂ ਉਹਨਾਂ ਦੇ ਬੱਚੇ ਖਰਾਬ ਨਹੀਂ ਹੁੰਦੇ ਉਦੋਂ ਤਾਂ ਉਹਦਾ ਡੈਡੀ ਕਹਿੰਦਾ ਨਹੀਂ ਪੁੱਤ ਤੇਰੇ ਸਾਹਮਣੇ ਨਹੀਂ ਪੀਣੀ ਉਦੋਂ ਤਾਂ ਉਹ ਬੱਚੇ ਨੂੰ ਖੁਦ ਕਹਿ ਦਿੰਦਾ ਵੀ ਲਿਆ ਪੁੱਤ ਖਾਰਾ ਲਈ ਫੜ ਕੇ ਤੇਰੇ ਡੈਡੀ ਨੇ ਉਦੋਂ ਨਹੀਂ ਬੱਚਾ ਵਿਗੜਦਾ ਜੇ ਉਹਨੇ ਉੱਚੀਆਂ ਗੱਲਾਂ ਗਾਇਆ ਤਾਂ ਉਹਨੇ ਵੀ ਗਾਇਆ ਮਾਂ ਮੈਂ ਤੇਰੇ ਵਰਗਾ ਉੱਚੀਆਂ ਗੱਲਾਂ 'ਚ ਵੀ ਮੈਂ ਦੱਸਦਾ ਮੈਂ ਹਮੇਸ਼ਾ ਉਸ ਬੰਦੇ ਦੇ ਗਾਣਿਆਂ 'ਚੋਂ ਮੋਟੀਵੇਸ਼ਨ ਲੱਭੀ ਆ ਠੀਕ ਹੈ ਕਹਿੰਦਾ ਖੂਨ ਨੂੰ ਦਲੇਰੀ ਰਹਿੰਦੀ ਪੰਪ ਕਰਦੀ ਠੀਕ ਹੈ ਜੇ ਤੁਹਾਡੇ 'ਚ ਖੂਨ ਗਰਮ ਆ ਤਾਂ ਤੁਹਾਡੇ 'ਚ ਜੇ ਦਲੇਰੀ ਆ ਵੀ ਸਾਡੀ ਤਾਂ ਦਲੇਰੀ ਉਹ ਸਾਡੇ ਖੂਨ ਨੂੰ ਪੰਪ ਕਰਦੀ ਹੈ ਇਹਨੂੰ ਮੋਟੀਵੇਸ਼ਨਲ ਹੀ ਲਓ ਤੁਸੀਂ ਇਹਨੂੰ ਰੋਂਗ ਵਿੱਚ ਕਿਉਂ ਲੈਂਦੇ ਹੋ ਇਹਨੂੰ ਮੋਟੀਵੇਸ਼ਨ ਹੀ ਲਓ ਵੀ ਹਾਂ ਮੈਂ ਸਾਲਾ ਜ਼ਿੰਦਗੀ 'ਚ ਇੰਨੀ ਮਿਹਨਤ ਕਰਨੀ ਆ ਕਿ ਮੈਂ ਆਪਣੇ ਮਾਂ ਬਾਪ ਨੂੰ ਉਸ ਲੈਵਲ 'ਤੇ ਪਹੁੰਚਾ ਕੇ ਹਟੂੰਗਾ ਕਿ ਮੇਰੇ 'ਚ ਇੰਨੀ ਦਲੇਰੀ ਆ ਰੱਬਾ ਮੈਂ ਇਸ ਲਾਈਨ 'ਚ ਮੈਂ ਐਕਟਿੰਗ 'ਚ ਮੈਂ ਕਿਸੇ ਵੀ ਪ੍ਰੋਫੈਸ਼ਨ 'ਚ ਇੰਨੀ ਮਿਹਨਤ ਕਰਨੀ ਆ ਮੇਰੇ 'ਚ ਇੰਨੀ ਦਲੇਰੀ ਆ ਕਿ ਮੇਰੀ ਦਲੇਰੀ ਮੇਰੇ ਖੂਨ ਨੂੰ ਪੰਪ ਕਰੂੰ ਮੈਂ ਮਿਹਨਤ ਕਰੂੰ ਅਤੇ ਮੈਂ ਉਸ ਲੈਵਲ 'ਤੇ ਪਹੁੰਚ ਕੇ ਦਿਖਾਊਂਗਾ ਮਿਲਣ ਤੇਰੀ ਗੁਰਨੇ ਬਹੁਤ ਸਾਰੇ ਮੁੰਡੇ ਪ੍ਰੇਰਿਤ ਹੋ ਕੇ ਉਹ ਤਾਂ ਚੱਲੇ ਹੋਣਗੇ ਚੱਲੇ ਹੋਣਗੇ ਇਹ ਮੁਕਾਮ ਹਾਸਲ ਕਰਨਾ ਬਾਈ ਮੈਂ ਹਮੇਸ਼ਾ ਸਿੱਧੂ ਮੂਸੇਵਾਲੇ ਦੇ ਗਾਣਿਆਂ ਤੋਂ ਮੋਟੀਵੇਸ਼ਨ ਲਈ ਆ ਇਹ ਡਿਪੈਂਡ ਕਰਦਾ ਤੁਹਾਡੇ ਤੇ ਕਿ ਤੁਸੀਂ ਉਹ ਸ਼ਬਦ ਨੂੰ ਲੈਂਦੇ ਕਿਵੇਂ ਹੋ ਮੈਂ ਹਮੇਸ਼ਾ ਉਹਦੇ ਗਾਣੇ ਸੁਣ ਕੇ ਮੋਟੀਵੇਟ ਫੀਲ ਹੋਇਆ ਕਿ ਯਾਰ ਮੈਂ ਵੀ ਕੰਮ ਕਰਦਾ ਜ਼ਿਮੀਦਾਰ ਦਾ ਮੁੰਡਾ ਕਿ ਯਾਰ ਮੈਂ ਕੁਛ ਕਰਨਾ ਮੈਂ ਕੁਛ ਬਣਨਾ ਜੇ ਸਿੱਧੂ ਕਰ ਸਕਦਾ ਤਾਂ ਮੈਂ ਕਿਉਂ ਨਹੀਂ ਕਰ ਸਕਦਾ ਠੀਕ ਹੈ ਹੁਣ ਲੋਕ ਉਹਨੂੰ ਹੋਰ ਤਰੀਕੇ ਨਾਲ ਲਈ ਗਏ ਇਹ ਜੀ ਐਂ ਕਰਦਾ ਫਲਾਣਾ ਕਰਦਾ ਹੁਣ ਨਿੰਦਿਆ ਗਿਆ ਕਿ ਉਹ ਗਾਣੇ ਬੈਨ ਕਰਨੇ ਨੇ ਉਹ ਅਸਲੇ ਵਾਲੇ ਗਾਣੇ ਠੀਕ ਆ KGF ਫਿਲਮ ਦੇ ਤਾਂ ਪੋਸਟਰ ਲੱਗੇ ਹੋਏ ਨੇ ਪੰਜਾਬ 'ਚ ਪੰਜਾਬ ਗੌਰਮੈਂਟ ਨੂੰ ਟੈਕਸ ਜਾ ਰਿਹਾ ਉਹਦਾ KGF ਤੋਂ ਵੱਡੀ ਵਾਇਲੈਂਟ ਫਿਲਮ ਦਿਖਾ ਦਿਓ ਮੈਨੂੰ ਜਿਹੜੀ 500 ਬੰਦਾ ਮਾਰ ਰਿਹਾ ਉਹ ਤੇ ਗਾਣਿਆਂ 'ਚ ਤੁਹਾਨੂੰ ਵਾਇਲੈਂਸ ਦੇਗੀ
ਸੋ ਇਹ ਬਹੁਤ ਵੱਡੇ ਸਵਾਲ ਨੇ ਕਦੇ ਵੀ ਨਾ ਇੱਕ ਤਾਂ ਫੇਸ ਲੱਗਦਾ ਕਿ ਪੰਜਾਬ ਤੋਂ ਆਪਾਂ ਬਗਾਵਤ ਨਹੀਂ ਕੱਢ ਸਕਦੇ ਪੰਜਾਬ ਤੋਂ ਆਪਾਂ ਅਣਖ ਨਹੀਂ ਕੱਢ ਸਕਦੇ ਅਣਖ ਨਹੀਂ ਕੱਢ ਸਕਦੇ ਠੀਕ ਹੈ ਜਾਂ ਤਾਂ ਫਿਰ ਉਹ ਵਾਰਾਂ ਨਾ ਸੁਣਾਓ ਜਾਂ ਤਾਂ ਫਿਰ ਉਹ ਕਹਾਣੀਆਂ ਨਾ ਸੁਣਾਓ ਸਭ ਤੋਂ ਵੱਡੀ ਗੱਲ ਕਿ ਇੱਕ ਤਾਂ ਨਾ ਅਸੀਂ ਸੋਚਦੇ ਨਹੀਂ ਫੋਨ ਚੱਕੇ ਫਟਾਫਟ ਟਾਈਪ ਕੀਤਾ ਜੋ ਮਨ ਚ ਆਇਆ ਪਾਤਾ ਯਾਰ ਮਾੜਾ ਮੋਟਾ ਤਾਂ ਸੋਚ ਲਓ ਤੁਸੀਂ ਜਿਸ ਸ਼ਖਸੀਅਤ ਬਾਰੇ ਲਿਖ ਰਹੇ ਹੋ ਟਾਈਪ ਕਰ ਰਹੇ ਹੋ ਪਹਿਲਾਂ ਉਹਦੇ ਬਾਰੇ ਜਾਣੋ ਉਹਨੂੰ ਪਹਿਚਾਣੋ ਉਹ ਕੌਣ ਆ ਕੀ ਆ ਉਹਦੇ ਪਿੱਛੇ ਕੀ ਉਹਦਾ ਹੈਗਾ ਉਹ ਸਭ ਚੀਜ਼ਾਂ ਸੋਚੋ ਫੇਸਬੁੱਕ ਹੀ ਬਦਮਾਨ ਲੋਕ ਫੇਸਬੁੱਕ ਕਮੈਂਟਾਂ 'ਚ ਜਿਹੜਾ ਬੰਦਾ ਫੇਸਬੁੱਕ ਦੇ ਕਮੈਂਟਾਂ 'ਚ ਲੜਦਾ ਮੈਂ ਤਾਂ ਕਹਿੰਦਾ ਵੀ ਯਾਰ ਤੂੰ ਇਹੀ એનર્ਜੀ ਆਪਣੇ ਮਾਂ ਪਿਓ ਦੀ ਸੇਵਾ 'ਚ ਲਾ ਲੈਂਦਾ ਤੇਰੇ ਮਾਂ ਪਿਓ ਅੱਜ ਤਰ ਜਾਂਦੇ ਬਿਲਕੁਲ ਸੋ ਇਸ ਕਰਕੇ ਮੇਰੀ ਬੇਨਤੀ ਆ ਕਿ ਜੋ ਅਸੀਂ ਖੋਲਿਆ ਮੁੜ ਕੇ ਆ ਨਹੀਂ ਸਕਦਾ ਸਿੱਧੂ ਮੂਸੇਵਾਲੇ ਦੇ ਲੋਕ ਜਿਹੜੇ ਗਾਣਿਆਂ ਨੂੰ ਨਿੰਦਦੇ ਸੀ ਆਈ ਰਿਪੀਟ ਅਗੇਨ ਦੁਬਾਰੇ ਗਾਣੇ ਸੁਣ ਲਿਓ ਸਮਝ ਲਿਓ ਕਿੱਡੀਆਂ ਕਿੱਡੇ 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 ਮੀਨਿੰਗ ਸੀ ਉਹਦੇ ਉਹਦੇ ਗਾਣਿਆਂ ਦੇ ਵਿੱਚ ਸਿਰਫ ਬੋਲਾਂ ਨੂੰ ਸੁਣ ਕੇ ਨਾ ਫੇਸਬੁੱਕ 'ਤੇ ਪਾ ਦਿਆ ਕਰੋ ਵੀ ਐਂ ਕਰਦਾ ਸੀ ਫਲਾਣਾ ਕਰਦਾ ਸੀ ਅਸੀਂ ਇੱਕ ਚੜ੍ਹਦੀ ਕਲਾ ਵਾਲਾ ਨੌਜਵਾਨ ਖੋਲਿਆ ਅਸੀਂ ਪੰਜਾਬ ਦੀ ਯੂਥ ਤੋਂ ਸੁਪਨੇ ਖੋਲੇ ਨੇ ਸੁਪਨੇ ਖੋਲੇ ਅਸੀਂ ਪੰਜਾਬ ਦੀ ਯੂਥ ਤੋਂ ਮੋਟੀਵੇਸ਼ਨਲ ਖੋਲੀ ਆ ਅਸੀਂ ਪੰਜਾਬ ਦੀ ਯੂਥ ਤੋਂ ਹੌਸਲਾ ਖੋਲਿਆ ਹੈ ਅਸੀਂ ਪੰਜਾਬ ਦੀ ਯੂਥ ਤੋਂ ਚੜ੍ਹਦੀ ਕਲਾ ਖੋਲਿਆ ਹੈ ਜਦੋਂ ਦਾ ਰੱਬ ਨੇ ਸਾਤੋਂ ਸਿੱਧੂ ਮੂਸੇ ਵਾਲਾ ਖੋਲਿਆ ਹੈ ਮੈਂ ਇਹੀ ਕਹਿਣਾ ਚਾਹੂੰਗਾ ਬਾਈ ਅੱਦੋ ਬਾਅਦ 'ਚ ਮੈਨੂੰ ਲੱਗਦਾ ਮੇਰੇ ਕੋਲ ਸ਼ਬਦ ਨਹੀਂ ਮੈਂ ਖੁਦ ਇਮੋਸ਼ਨਲ ਹੋ ਜੂੰਗਾ ਅਤੇ ਅਸੀਂ ਬਹੁਤ ਵੱਡਾ ਪੰਜਾਬੀ ਹੋ ਸੂਰਮੇ ਸੱਚੀ ਜੰਮਣੇ ਮਾਵਾਂ ਨੇ ਬੰਦ ਕਰ ਦੇਣੇ ਨੇ ਜੇ ਇੱਦਾਂ ਦੀ ਇੱਕ ਅੱਧੀ ਵਾਰਦਾਤ ਹੋਰ ਹੋ ਗਈ ਨਾ ਤਾਂ ਇਸ ਪੰਜਾਬ ਨੂੰ ਕੋਈ ਨਹੀਂ ਸੰਭਾਲ ਸਕਦਾ ਇਹ ਪੰਜਾਬ ਦਾ ਤਾਂ ਰੱਬ ਹੀ ਰਾਖਾ ਮਾਫ਼ ਕਰਨਾ ਵੀਰੇ ਧੰਨਵਾਦ ਸੱਚੀ ਗੱਲ ਆ ਨਾ ਬਾਈ ਕਹਿੰਦੇ ਨੇ ਕਿ ਉਹ ਅਕਸਰ ਬਾਈ ਕਹਿੰਦਾ ਹੁੰਦਾ ਸੀਗਾ ਕਿ ਦੁਨੀਆ ਜਿੱਤਣੀ ਆ ਪਰ ਅੱਜ ਬਾਈ ਉਹ ਦੁਨੀਆ ਬੰਦਾ ਜਿੱਤ ਕੇ ਚੱਲਿਆ ਜੇ ਉਹਨੇ ਬਾਲੀਵੁੱਡ ਕਿਹਾ ਸੀ ਬਾਲੀਵੁੱਡ ਹਲਾਤਾ ਤਾਂ ਉਹਨੇ ਬਾਲੀਵੁੱਡ ਹਲਾਤਾ ਬਾਲੀਵੁੱਡ ਉਹਨੇ ਆਪਦੇ ਪਿੰਡ ਲਿਆਂਦਾ ਅੱਜ ਤੁਸੀਂ ਵੇਖੋਗੇ ਕਿ ਜਦੋਂ ਅਸੀਂ ਆਪਾਂ ਫੇਸਬੁੱਕ ਖੋਲਦੇ ਹਾਂ ਨਾ ਤਾਂ ਮੈਨੂੰ ਲੱਗਦਾ ਨਹੀਂ ਕਿ ਕੋਈ ਸਿੰਗਰ ਇੱਦਾਂ ਰਿਹਾ ਹੋਊਗਾ ਕੋਈ ਕਲਾਕਾਰ ਇੱਦਾਂ ਰਿਹਾ ਹੋਊਗਾ ਜਿਨ੍ਹਾਂ ਨੇ ਸਿੱਧੂ ਬਾਰੇ ਨਹੀਂ ਕੁਝ ਬੋਲਿਆ ਸਾਰਿਆਂ ਨੇ ਦੁੱਖ ਪ੍ਰਗਟਾਇਆ ਬਹੁਤ ਸਾਰੇ ਲੋਕ ਜਦੋਂ ਜਿਉਂਦਾ ਸੀਗਾ ਬਾਈ ਬਹੁਤ ਸਾਰੇ ਲੋਕ ਉਹਨਾਂ ਦੇ ਮੈਨੂੰ ਲੱਗਦਾ ਉਹਨਾਂ ਦੀ ਵਿਚਾਰਧਾਰਾ ਦੇ ਨਾਲ ਨਹੀਂ ਸੀ ਸਹਿਮਤ ਹੋ ਸਕਦਾ ਅਸੀਂ ਵੀ ਸਹਿਮਤ ਨਾ ਹੋਈਏ ਕਿਉਂਕਿ ਇਹ ਸਾਡੀ ਵਿਚਾਰਕ ਮਤਭੇਦ ਹੁੰਦੀ ਹੈ ਨਹੀਂ ਸਹਿਮਤ ਹੋਵਾਂਗੇ ਪਰ ਉਹਦਾ ਮਤਲਬ ਇਹ ਨਹੀਂ ਯਾਰ ਆਪਾਂ ਕਿਸੇ ਨੂੰ ਗੁੜੀ ਨਾਲ ਉਡਾ ਦਿਓ ਉਹਦਾ ਮਤਲਬ ਇਹ ਨਹੀਂ ਆਪਾਂ ਕਿਸੇ ਤਰੱਕੀ 'ਤੇ ਜੈਲਸ ਕਰੋ ਸੋ ਇੱਕ ਸਿੱਧੂ ਵਾਲਿਆ ਆਪਾਂ ਨੇ ਸੋ ਜੇ ਆਪਾਂ ਚਾਹੁੰਦੇ ਹਾਂ ਕਿ ਸ਼ਾਂਤੀ ਰਹੇ ਤਾਂ ਇੱਦਾਂ ਦੇ ਵੀਰੇ ਲੱਖਾਂ ਸਿੱਧੂ ਆਪਾਂ ਨੂੰ ਬਚਾਉਣੇ ਪੈਣਗੇ ਇੱਦਾਂ ਦੇ ਮੋਟੀਵੇਸ਼ਨ ਸਪੀਕਰ ਸੀ ਇੱਕ ਬਾਈ ਦੇ ਆਪਾਂ ਸਿੱਧੀ ਤੌਰ 'ਤੇ ਗੱਲ ਕਰੀਏ ਕਿ ਇੱਦਾਂ ਦੀ ਸਾਨੂੰ ਨੌਜਵਾਨੀ ਚਾਹੀਦੀ ਹੈ ਸਾਡੇ ਪੰਜਾਬ ਨੂੰ ਬਚਾਉਣ ਦੇ ਲਈ ਸੋ ਆਪਾਂ ਜੇ ਕੁਝ ਲਿਖਦੇ ਹਾਂ ਫੇਸਬੁੱਕ 'ਤੇ ਲਿਖਦੇ ਹਾਂ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਆਪਾਂ ਦਲੀਲਾਂ ਦਾ ਗੱਲਾਂ ਲਿਖਦੇ ਹਾਂ ਤਾਂ ਜੇ ਕੁਝ ਲਿਖਣਾ ਹੁੰਦਾ ਤਾਂ ਚੀਜ਼ ਬਾਰੇ ਪੂਰਾ ਪੜ੍ਹ ਕੇ ਪੂਰਾ ਬੰਦੇ ਨੂੰ ਸਮਝ ਕੇ ਆਪਾਂ ਫਿਰ ਉਹਦੇ ਬਾਰੇ ਕੁਝ ਲਿਖੀਏ ਬਹੁਤੇ ਸਾਡੇ ਕੋਲ ਸ਼ਬਦ ਹੈ ਨਹੀਂ ਅੱਜ ਬੋਲਣ ਨੂੰ ਸੋ ਇਹ ਮਕਸਦ ਤੁਹਾਨੂੰ ਦੱਸਣਾ ਕਿ ਸਾਡਾ ਵੀਡੀਓ ਬਣਾਉਣ ਦਾ ਕੋਈ ਚਰਚਾ ਕਰਨ ਦਾ ਸਾਡਾ ਮਕਸਦ ਇਹ ਨਹੀਂ ਸੀ ਕਿ ਅਸੀਂ ਯੂਟਿਊਬ ਲਈ ਵੀਡੀਓ ਬਣਾ ਰਹੇ ਹਾਂ ਸਾਨੂੰ ਵਿਊਆਂ ਵਾਸਤੇ ਵੀਡੀਓ ਬਣਾ ਰਿਹਾ ਨਹੀਂ ਯਾਰ ਇੱਦਾਂ ਦਾ ਕੁਝ ਵੀ ਨਹੀਂ ਸਾਡੇ ਦਿਲਾਂ ਦੇ ਵਿੱਚ ਇੱਕ ਦਰਦ ਸੀਗਾ ਇੱਕ ਦਰਦ ਉੱਠਿਆ ਮੈਨੂੰ ਲੱਗਦਾ ਇਹ ਘਟਨਾ ਨੂੰ ਕਿੰਨੇ ਬਹੁਤ ਬਹੁਤ ਟਾਈਮ ਹੋ ਗਿਆ ਬਹੁਤ ਸਾਰੇ ਘੰਟੇ ਹੋ ਗਏ ਪਰ ਹੁਣ ਅਸੀਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿਉਂਕਿ ਸਾਡੇ ਦਿਲਾਂ ਦੇ ਵਿੱਚ ਦਰਦ ਸੀਗਾ ਅੱਜ ਵੀ ਅਸੀਂ ਕੋਈ ਇੱਦਾਂ ਦੀ ਕੋਈ ਟਿੱਪਣੀ ਨਹੀਂ ਚਾਹੁੰਦੇ ਕਿ ਸਾਡੇ ਇਹ ਚੀਜ਼ ਸਾਡੇ ਸਾਡੇ ਵਿਊ ਵਧਣ ਜਾਂ ਕੁਝ ਇੱਦਾਂ ਦਾ ਹੋਵੇ ਪਰ ਨਹੀਂ ਇੱਕ ਦਿਲੋਂ ਪਿਆਰ ਸੀਗਾ ਇੱਕ ਦਰਦ ਸੀ ਜੋ ਤੁਹਾਡੇ ਨਾਲ ਅਸੀਂ ਸਾਂਝਾ ਕੀਤਾ